जेड़ा बंदा कोई मकरूज है, कोई परेशान है, एक साथी ने मैनू बड़ा प्यारा मैसेज किया, शेख साहब मैं नमाजा पढ़निया चाहना, मैं गुनाह छड़ने चाहना, मेरे हर हर बंदा अपना अपना जौक है, आया है या यूट्यूब से मैनू सुनेगा, कुरान च पढ़िया तेरी रहमत बड़ी वसी है, मालिक अपनी रहमत बेड़े पार कर। पिछले खुतबा जुमातुल मुबारक च अलहम्दुलिल्लाह मैं इस गल की वजाहत कर दी है कि ऐ वही आरजी भर्ती है, कन खोलो जेडे मेरे करीब बैठे हो या जिन्होंने टेक लाने की जगह मिल गई है सामने हो, उन्होंने भी ज्यादा है कि वह गाफल होकर ना बैठो बल्कि हमा तन गोश हो के, और जेडे साथी को उज्जलो वह भी पूरी मुहब्बत नाल। हर खुतबे का बड़ा शान मुकाम है, तो जेडे ए खुतबे ने ना ये बख्शिश के ड्रामी समझ लो, रहमत के सलाह भी समझ लो। मैं ना ही सारे जाने कट्ठे हो गए अपने गुनाह कट्ठे करिए ना, मेरा ईमान है और ईमान वासिख है कि साढ़े सारिया के गुनाह एक जगह से कट्ठे हो जाए। मैनू उस मौला पाक अरशो फरिश के दाता की इज्जत की कसम है, अल्लाह की रहमत है कि चढ़ अल्लाह सब नू माफ कर दे। ए आरजी भर्ती है दुनिया से, जिमें गवर्नमेंट आरजी भर्तियां नहीं करती एक साल वास्ते दो साल वास्ते, फिर वह बंदे का कैरियर देंगे ने, किरदार वेंदे ने, फिर वो पक्की पक्की भर्ती कर लेंगे ने। यह दुनिया की जिंदगी आरजी भर्ती है, ये की है ताडे करतूत वेख के। लो अगर आ ही गल समझ आ जाए तो जुमा हो गया, तुहाडे करतूत वेख के तुहाडे अमल वेख के हुण अल्लाह ने पक्की पक्की भर्ती करनी है, या जन्नत अंदर या जहन्नम अंदर, अल्लाह जहन्नम तो बचा के रखे। अल्लाह ने इज्जत की बुनियाद पर अमल की बुनियाद पर तजद गुजार किन्ना सी, नेक किन्ना सी, शरीर ये हुण तुसीं साबित करना है कि या अल्लाह साडी भर्ती कित्थे होनी चाहीदी। पिछला पढ़िया जिहड़ा इस किताब नाल प्यार पा लैंदा है, मालिक फरमांदे ने असीं रौनकां ला दिंदे आ, असी बरकत कर दें। रमजान ते कुरान गहरा तलक है कि नहीं, तो मेरा दिल करता मैं माशाल्लाह रमजान के जेडे बिलखसूस जुमे ने ना कुरान पढ़ता चला जावा, अल्लाह पाक तुहाडे ते रहमत बरसांदा चला जाए। बस कन खोल के ध्यान ना खब्बे सज्जे नहीं वेखना, और बड़ी भी बवो रहमत बरसे आख्या मुबारक फरमाया वास्ते नहीं नाजिल किया करना, चुंगला दे के लाल पीले होंगे रहो मुरदे बख्शा, मैं कि पढ़ाना ना पिछे कि पढ़ना, एक बंदा हूं शायद दुआ कर छोड़ो दिलों होके अल्लाह पाक सानू अपनी रहमत दे नाल कुरान शरीफ का ना दे। अज मैं जेड़ा मौजू बयान करना ना तवज्जो नाल, कारोबार क्यों उजड़ते हैं, जवाल क्यों आता है, तवज्जो बहुत कीमती लम्हात, कारोबार क्यों उजड़ते हैं, जवाल क्यों आता है, वीरानियां क्यों होती हैं। तुहाडे चो हर बंदा चाहूच मजीद बरकत मजीद बरकत रहमत किवें रहिंदा है, ते वीरान पारे ने ती किन्ने तीह पारिया चला ने तीन बागां का तज़किरा किया, तिने बाग जाने एक बाग दोनों भरावान, ये भी कुरान चाहिए तकरीबन 17 आयतां ने, वह भी इंशाल्लाह तुहानू सुनानियां ने, अल्लाह तौफीक देवे। एक बाग बड़िया मरबिया से, यह कुरान ने नक्शा खिंचे है, यह भी तर्जमा पिया करता, बड़िया मरबिया से तो चौहान साहब की आप बातें सुन उस बाग दियां हैं जी, पूरी पूरी बस्ती नहीं और वर्ल्ड उस और दौर दे जिन्हें शहर सन नेड़े नेड़े सब शहरों च फल जाता सी, वो जेडे दो भाई सन ना जिन्हां चों एक दा बाग सी ते एक दा बाग नहीं सी, वह भी अल्लाह ने बयान किया, वो जेडे कट्ठे भरावां दा बाग सी वह भी रब ने उजाड़िया, बाग नहीं सी या कह लो दो कट्ठे भरा सन, वो डिफाल्टर क्यों होए, रातों रात नेर क्यों फिर गया, वीरानियां क्यों आ गई, उत्थे जा लग गए ते जेड़ा बस्ती दा लाग कई मरबियां च बाग फैलिया सी ओ क्यों बर्बाद होया, ओ वजह लागे तीन काम नहीं करने भाई, कन खोलो सबक दे है माशाल्लाह, पूरे कुरान दे 30 पारियां दा खुलासा माशाल्लाह, तर्जमा क्लास दे तिन्ना जगह तो मैं इंशाल्लाह कुरान पढ़ के तुहानू दसना है। कारोबारियों मालको मुलाजमो रोटी उठते बरकत लैण आले हो,
ਜਿਹੜਾ ਬੰਦਾ ਤਿੰਨ ਕੰਮ ਕਰੇ ਅੱਜ ਡੁੱਬੇ ਡੁੱਬਿਆ ਅੱਲਾ ਪਾਕ ਦੀ ਪਕੜ ਤੋਂ ਨਹੀਂ ਬਚਾ ਸਕਦਾ। ਤਿੰਨੇ ਕੰਮ ਹੋਣ ਫਿਰ ਵੀ ਰੁੜ ਗਿਆ, ਦੋ ਹੋਣ ਫਿਰ ਵੀ ਰੁੜ ਗਿਆ, ਜੇ ਇੱਕ ਤੇ ਫਿਰ ਵੀ ਬਰਬਾਦ ਹੋ ਗਿਆ। ਪਹਿਲੇ ਹੀ ਦੁਆ ਕਰ ਛੱਡੋ ਹਾਂ ਅੱਲਾ ਸਾਨੂੰ ਇਹਨਾਂ ਤਿੰਨਾਂ ਬਿਮਾਰੀਆਂ ਤੋਂ ਮਹਫੂਜ਼ ਕਰੋ, ਮਜ਼ੀਦ ਨਵਾਜ਼ੇਗਾ ਤੇ ਇਨਸ਼ਾ ਅੱਲਾਹ ਅੱਲਾ ਪਾਕ ਵਿਰਾਨੀਆਂ ਨਹੀਂ ਅੱਲਾ ਬਹਾਰਾਂ ਹੀ ਬਹਾਰਾਂ ਅਤਾ ਫਰਮਾਏਗਾ। ਅੱਲਾ ਬੜਾ ਕੁਛ ਦੇਖ ਲਓ ਜੀ, ਹੁਣ ਟਾਈਮ ਮੇਰੇ ਕੋਲ ਬੜਾ ਥੋੜ੍ਹਾ ਹੈ, ਮਿੰਟ ਮੇਰੇ ਕੋਲ ਰਹਿ ਗਏ ਨੇ ਤਕਰੀਬਨ 31-32 ਤੇ ਐਤਾਂ ਵੀ ਪੜ੍ਹਨੀਆਂ ਨੇ ਕੋਈ 33-34। ਤਵੱਜੋ ਹੁਣ ਜ਼ਰਾ ਮੇਰੇ ਵੱਲ ਰੱਖਿਓ, ਮੈਂ ਹੁਣ ਇਨਸ਼ਾਅੱਲਾ ਸ਼ੁਰੂ ਕਰਨਾ। ਸਭ ਤੋਂ ਪਹਿਲੇ ਮੈਂ 15ਵੇਂ ਸਿਪਾਰੇ 'ਚੋਂ ਉਹ ਜਿਹੜੇ ਦੋ ਬੰਦੇ ਸਨ ਨਾ, ਇੱਕ ਦਾ ਬਾਗ ਸੀ ਅਤੇ ਇੱਕ ਦਾ ਬਾਗ ਨਹੀਂ ਸੀ। ਉਹ ਜਿਹਦਾ ਬਾਗ ਸੀ ਉਹਦਾ ਤਗੜਾ ਸੀ, ਪੈਸੇ ਰੁਪਏ ਵਾਲਾ ਸੀ, ਜਿਹਦਾ ਬਾਗ ਨਹੀਂ ਸੀ ਉਹਦਾ ਦਰਮਿਆਨੀ ਹਾਲਤ ਦਾ ਮਾੜਾ ਬੰਦਾ ਸੀ। ਇਹਦਾ ਬਾਗ ਕਿਉਂ ਉਜੜਿਆ ਮੈਂ ਤੁਹਾਨੂੰ ਚੰਦ ਐਤਾਂ ਪੜ੍ਹ ਕੇ ਇਹ ਗੱਲ ਦੱਸ ਕੇ ਫਿਰ ਅਗਲੀ ਗੱਲ ਬਿਆਨ ਕਰਨਾ। ਫਿਰ ਇੱਕ ਵਾਰੀ ਦੁਆ ਕਰੋ, ਫਿਰ ਇੱਕ ਵਾਰੀ ਦੁਆ ਕਰੋ, ਅੱਲਾਹ ਇਹਨਾਂ ਤਿੰਨਾਂ ਗੁਨਾਹਾਂ ਤੋਂ ਬਚਾਈ। ਮੈਂ ਇੱਕ ਹਦੀਸ ਪੜ੍ਹੀ ਹੈ ਕਿ ਕੁਰਾਨ ਉੱਤੋਂ ਵੇਖ ਕੇ ਬੰਦਾ ਪੜ੍ਹੇ ਅੱਲਾ ਬਹੁਤਾ ਸਵਾਬ ਅਤਾ ਕਰਦਾ। ਤੁਹਾਨੂੰ ਬਾਅਦ ਵਾਲਾ ਮਾਂ ਫਤਵਾ ਮੌਸਮੇ ਬਹਾਰ ਹੋ ਗਿਆ, ਕੋਈ ਨੀ, ਕੁਰਾਨ ਖੋਲ ਕੇ ਜੇਬ 'ਚ ਪਾ ਲਓ, ਕੋਲ ਕੁਰਸੀ ਤੇ ਰੱਖ ਲਓ, ਇਨਸ਼ਾਅੱਲਾ ਇੰਨੀ ਕੁ ਇਜਾਜ਼ਤ ਹਰਕਤੋਂ ਨਕਲ ਦੀ ਹੈ ਵੇ। ਫਿਰ ਇੱਕ ਦੁਆ ਕਰ ਲਈਏ, ਅੱਲਾ ਸਾਨੂੰ ਕਿਆਮ ਦੀ ਹਾਲਤ 'ਚ ਰੱਜ ਰੱਜ ਕੇ ਕੁਰਾਨ ਪੜ੍ਹਨ ਦੀ ਤੌਫੀਕ ਦੇਵੇ। ਹੁਣ ਸਭ ਨਾਲੋਂ ਪਹਿਲਾਂ ਸੁਣਿਓ ਬਾਗ ਕਿਉਂ ਉਜੜਿਆ, ਜਿਹੜਾ 15ਵੇਂ ਪਾਰੇ ਚ ਅੱਲਾ ਨੇ ਬਿਆਨ ਕੀਤਾ। ਸੁਣੀਏ ਤਾਂ ਅੱਲਾ ਦੀ ਪਾਕ ਕਲਾਮ, ਤਵੱਜੋ ਰੱਖਣਾ। ਅੱਲਾ ਫਰਮਾ ਰਹੇ ਨੇ, ਐ ਮੇਰੇ ਮਹਿਬੂਬ ਪੈਗੰਬਰ ਇਮਾਮੁਲ ਅੰਬੀਆ ਜਨਾਬੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ, ਐਲਾਨ ਕਰ ਦਿਓ, ਫਰਮਾਇਆ ਵਾਦਰਬ ਅੱਲਾਹੁਮਾ ਸਲਰ ਰਜੁਲੈਨ ਜਅਲਨਾ ਲਿਅਹਦਿਹਿਮਾ ਜੰਨਤੈਨ ਮਿਨ ਅਅਨਾਬਿਨ ਵਹਫਫਨਾਹੁਮਾ ਬਿਨਖਲਿਨ ਵਜਅਲਨਾ। ਬਿਆਨ ਕਰ ਦੋ ਇਹਨਾਂ ਲੋਕਾਂ ਵਾਸਤੇ ਦੋਵਾਂ ਬੰਦਿਆਂ ਦੀ ਮਿਸਾਲ, ਉਹਨਾਂ ਕਹਿੰਦਾ ਬਾਗ ਵੀ ਬੜਾ ਮਹਿੰਗਾ ਦਿੱਤਾ, ਅੰਗੂਰਾਂ ਦਾ ਬਾਗ ਦਿੱਤਾ, ਵਹਫਫਨਾ ਹੁਮਾ ਬਿਨਖਲਿਨ, ਬਾਗ ਅੰਗੂਰਾਂ ਦਾ ਤੇ ਅਸੀਂ ਖੱਬੇ ਸੱਜੇ ਖਜੂਰਾਂ ਦੇ ਦਰਖਤ ਲਾ ਦਿੱਤੇ ਨੇ, ਖਜੂਰਾਂ ਦੇ ਦਰਖਤ ਲਾ ਦਿੱਤੇ ਨੇ ਤੇ ਅੰਗੂਰਾਂ ਦਾ ਬਾਗ ਦੇ ਦਿੱਤਾ। ਫਰਮਾਇਆ ਵਜਅਲਨਾ ਮਿਨਹੁਮਾ ਜ਼ਰਆਂ, ਫੈਸਲਾਬਾਦੀਓ ਜਿਹੜਾ ਬਾਗ ਦੇ ਅੰਦਰ ਦਾ ਮਾਹੌਲ ਹੈ ਅਸੀਂ ਉੱਥੇ ਖੇਤੀ ਉਗਾ ਦਿੱਤੀ ਹੈ। ਆਓ ਨਾ ਜ਼ਰਾ ਤਸੱਵਰ ਦੀ ਦੁਨੀਆ 'ਚ ਚਲੀਏ, ਉਹ ਕੀ ਬਾਗ ਹੋਏਗਾ ਜਿਹੜਾ ਅੰਗੂਰਾਂ ਦਾ ਬਾਗ ਹੈ, ਜਿਹਦੇ ਖੱਬੇ ਸੱਜੇ ਖਜੂਰਾਂ ਦੇ ਦਰਖਤਾਂ ਦੀ ਬਾੜ ਲੱਗੀ ਹੈ, ਅੰਦਰ ਵੀ ਸਬਜ਼ੀਆਂ ਲੱਗੀਆਂ ਨੇ ਤੇ ਦੀਗਰ ਫਲ ਫਰੂਟ ਲੱਗੇ ਨੇ। ਫਰਮਾਇਆ ਕਿ ਤਲ ਜੰਨਤ ਇਨੇ ਆਤਤ ਉਕਲਹਾ ਵਲਮ ਤਜ਼ਲਿਮ ਮਿਨ ਹੋਸ਼ਈਆ ਵਫਜਰਨਾ ਖਿਲਾ ਲਹੁਮਾ ਨਹਰਾ। ਉਹ ਜਿਹੜਾ ਬਾਗ ਅੰਗੂਰਾਂ ਦਾ ਜਿਹਨੂੰ ਖਜੂਰਾਂ ਦੀ ਬਾੜ ਲੱਗੀ ਹੈ ਤੇ ਅੰਦਰ ਵੀ ਖੇਤੀਬਾੜੀ ਹੈ, ਬੜਾ ਭਰ ਕੇ ਫਲ ਆਇਆ। ਅੱਲਾ ਫਰਮਾਉਂਦੇ ਨੇ ਅਸੀਂ ਰਸ ਅੰਦਰ ਵੀ ਕਮੀ ਨਹੀਂ ਰਹਿਣ ਦਿੱਤੇ, ਅਸੀਂ ਮਿਠਾਸ ਅੰਦਰ ਵੀ ਕਮੀ ਨਹੀਂ ਰਹਿਣ ਦਿੱਤੇ, ਅਸੀਂ ਦਾਣੇ ਦੀ ਮਿਕਦਾਰ ਅੰਦਰ ਵੀ ਕਮੀ ਨਹੀਂ ਰਹਿਣ ਦਿੱਤੇ। ਵਫਜਰਨਾ ਖਿਲਾ ਲਹੁਮਾ ਨਹਰਾ, ਅਸੀਂ ਉਸ ਬਾਗ ਦੇ ਵਿਚਕਾਰ ਹੀ ਨਹਿਰਾਂ ਚਲਾ ਦਿੱਤੀਆਂ ਨੇ, ਉਹਨੂੰ ਕਿਤੇ ਉਹ ਪਾਣੀ ਵੀ ਨਹੀਂ ਲਿਆਉਣਾ ਪੈਂਦਾ। ਬੜਾ ਹੀ ਖੂਬਸੂਰਤ ਤੇ ਬੜਾ ਪਿਆਰਾ ਬਾਗ ਉਹਨੂੰ ਅਸੀਂ ਦਿੱਤਾ। ਫਰਮਾਇਆ ਵਕਾਨਾ ਲਹੂ ਸਮਰੁਨ ਫਕਾਲਾ ਲਿਸਾਹਿਬਿਹੀ ਵਹੁਆ ਯੁਹਾਵਿਰੁ ਅਨਾ ਅਕਸਰੁ ਮਿਨਕਾ ਮਾਲੁਨ ਵਅਅਜ਼ੁ ਨਫਰਾ ਵਦਖਲਾ ਜੰਨਤਹੁ ਵਹੁਆ ਜ਼ਾਲਿਮੁਨ ਲਿਨਫਸਿ ਕਾਲਾ ਮਾ ਅਜ਼ੁਨੁ ਅੰਤ ਬੀਦਾ ਹਾਜ਼ਿਹਿ ਅਬਦਾ ਵਮਾ ਅਜ਼ੁਨੁ ਸਾਅਤਾ ਕਾਇਮਤਨ ਵਲਾ ਰੁਦਿਤੁ ਇਲਾ ਰੱਬੀ ਲਾਜਿਦਨ ਖੈਰਮ ਮਿਨਹਾ ਮੁਨਕਲਬਾ। ਪ
ਫਰਮਾਇਆ ਉਹਨੂੰ ਅਸੀਂ ਹੋਰ ਵੀ ਵਾਵਾ ਪੈਸੇ ਰੁਪਈਏ ਦਿੱਤੇ ਸਨ ਅਤੇ ਅੱਲਾ ਨੇ ਕੁਰਾਨ ਅੰਦਰ ਫਰਮਾਇਆ ਜਿਹਦਾ ਬਾਗ ਸੀ ਨਾ ਅੰਗੂਰਾਂ ਦਾ ਜਿਹਦੇ ਖੱਬੇ ਸੱਜੇ ਦਰਖਤ ਖਜੂਰਾਂ ਦੀਆਂ ਬਾੜਾਂ ਲੱਗੀਆਂ ਨੇ ਅਤੇ ਖੇਤੀਬਾੜੀ ਹੈ ਵਾਵਾ ਪੈਸਾ ਰੁਪਇਆ ਦਿੱਤਾ ਇੱਕ ਦਿਨ ਮਾੜੇ ਬੰਦੇ ਨਾਲ ਗੱਲ ਪਿਆ ਕਰਦਾ ਫਰਮਾਇਆ ਬਾਗ ਅੰਦਰ ਦਾਖਲ ਹੋਇਆ ਅਤੇ ਮਾੜੇ ਬੰਦੇ ਨਾਲ ਗੱਲ ਕਰਦਾ ਆਂਦਾ ਅਨ ਅਕਸਰੋ ਮਿਨ ਕਮਾਲੋਂ ਅਜ਼ੋ ਨਫਰਾਂ ਮੇਰੇ ਕੋਲ ਪੈਸਾ ਵੀ ਜ਼ਿਆਦਾ ਅਤੇ ਮੇਰੇ ਕੋਲ ਮਾਲ ਡੰਗਰ ਵੀ ਜ਼ਿਆਦਾ ਮੇਰੇ ਕੋਲ ਮੁਲਾਜ਼ਮ ਵੀ ਜ਼ਿਆਦਾ ਨੇ ਮੇਰੇ ਕੋਲ ਮਾਲੀ ਵੀ ਜ਼ਿਆਦਾ ਨੇ ਮੇਰੇ ਕੋਲ ਮਜ਼ਦੂਰ ਵੀ ਜ਼ਿਆਦਾ ਨੇ ਤੇ ਰੱਬ ਦਾ ਕੁਰਾਨ ਕਹਿੰਦਾ ਜ਼ੁਲਮ ਕਰਦਿਆਂ ਹੋਇਆ ਆਪਣੇ ਬਾਗ ਅੰਦਰ ਦਾਖਲ ਹੋਇਆ ਤੇ ਆਂਦਾ ਨਹਿਰ ਵੀ ਆਪਣੀ ਏ ਮਾਲੀ ਵੀ ਆਪਣੇ ਨੇ ਇਹ ਕਦੀ ਵੀ ਮੇਰਾ ਬਾਗ ਨਹੀਂ ਸਕਦਾ ਕਦੀ ਵੀ ਮੇਰੇ ਬਾਗ ਤੇ ਸਵਾਲ ਨਹੀਂ ਆ ਸਕਦਾ ਵਮਾ ਅਜ਼ੁਨੂ ਸਾਤਾ ਕਾਇਮ ਚੱਲ ਚੱਲ ਗੱਲਾਂ ਕਰਨੇ ਕਿਆਮਤ ਕਬਰ ਵੇਖੀਏ ਕਬਰ ਤੇ ਕਿਆਮਤ ਹਾਏ ਮੇਰੇ ਦੌਲਤ ਬੰਦੇ ਨੂੰ ਮਧੋਸ਼ ਕਰਕੇ ਮਾਰਦੀ ਜੇ ਮਧੋਲ ਕੇ ਮਾਰਦੀ ਜੇ ਓਏ ਭੈਣਾਂ ਦਾ ਹੱਕ ਮਾਰਨ ਵਾਲਿਆ ਰੱਬ ਕੋ ਡਰ ਜਾਈ ਇਹ ਸਭ ਤੋਂ ਪਹਿਲੀ ਗੱਲ ਹੀ ਪਤਾ ਕਾਰੋਬਾਰ ਕਿਉਂ ਉਜੜਦੇ ਨਹੀਂ ਪਤਾ ਬੰਦਾ ਡਿਫਾਲਟਰ ਕਿਉਂ ਹੁੰਦਾ ਹੀ ਪਤਾ ਹੀ ਜ਼ਵਾਲ ਕਿਉਂ ਹੁੰਦਾ ਹੀ ਪਤਾ ਹੀ ਰੱਬ ਦੀ ਪਕੜ ਕਿਉਂ ਹੁੰਦੀ ਹੈ ਜ਼ਰਾ ਸੋਹਣੇ ਤੇ ਦਰੂਦ ਪੜ੍ਹੋ ਮੈਂ ਸਭ ਤੋਂ ਪਹਿਲਾਂ ਸਬਬ ਬਿਆਨ ਕਰਾਂ ਜਨਾਬੇ ਮੁਹੰਮਦ ਜਿਹੜਾ ਬੰਦਾ ਕੱਪੂ ਦਾ ਸ਼ਿਕਾਰ ਹੋ ਜਾਏ ਜਿਹੜਾ ਬੰਦਾ ਪੈਰ ਹੀ ਨਾ ਜਿਹੜਾ ਥੱਲੇ ਲੱਗੇ ਬੰਦੇ ਨੂੰ ਬੰਦੇ ਸਮੇਂ ਡਰ ਜਾਏ ਜੇ ਦੁਕਾਨਾਂ ਨੇ ਤੇਰੀਆਂ ਡਰ ਜਾਏ ਜੇ ਮਿੱਲਾਂ ਨੇ ਤੇਰੀਆਂ ਤੈਨੂੰ ਵੀ ਰੱਬ ਮੁਲਾਜ਼ਮ ਬਣਾ ਸਕਦਾ ਸੀ ਤੈਨੂੰ ਵੀ ਰੱਬ ਦਿਹਾੜੀਦਾਰ ਮਜ਼ਦੂਰ ਪੇਦਾਰ ਬਣਾ ਸਕਦਾ ਸੀ ਤੈਨੂੰ ਨਾਲ ਇਨਸਾਨ ਬਣ ਆਉਂਦਾ ਚੱਲ ਚੱਲ ਕਬਰ ਕਿਆਮਤ ਦੀਆਂ ਗੱਲਾਂ ਕਰ ਇਹ ਦੋ ਬੰਦਾ ਨੂੰ ਜੰਨਤ ਮਾਸ਼ਾ ਅੱਲਾਹ ਲਾ ਕੁਵਤ ਇਲਾ ਬਿੱਲਾ ਉਹਨੇ ਆਖਿਆ ਅੱਲਾਹ ਕੋਲੋਂ ਡਰ ਜਾ ਕਿਉਂ ਤਕੱਬਰ ਕਰਨਾ ਕਿਉਂ ਨਾਜ਼ ਕਰਨਾ ਕਿਉਂ ਆਪਣੇ ਆਪ ਦਾ ਬੇੜਾ ਗਰਕ ਦੀ ਬੂੰਦ ਤੋਂ ਲੰਘਦਾ ਕਿੱਥੋਂ ਆਇਆ ਤੇ ਅੱਜ ਜੇ ਅੱਲਾਹ ਨੇ ਨਿਸ਼ਾਨ ਦਿੱਤੀ ਹੈ ਤੇ ਉਹ ਕਾਤ ਹੀ ਭੁੱਲ ਗਿਆ ਅਸਲ ਹੀ ਭੁੱਲ ਗਿਆ ਪੇਸ਼ ਭੁੱਲ ਗਿਆ ਨਾ ਇਹੋ ਜਿਹੀਆਂ ਗੱਲਾਂ ਕਰ ਬਲਕਿ ਕਹਿ ਮਾਸ਼ਾ ਅੱਲਾਹ ਲਾ ਕੁਵਤ ਇਲਾ ਬਿੱਲਾ ਓਏ ਤਾਜਰੋ ਤੇ ਦੁਨੀਆਦਾਰੋ ਤੇ ਪੈਸੇ ਰੁਪਏ ਵਾਲਿਓ ਤੇ ਗੱਡੀਆਂ ਕੋਠੀਆਂ ਘਰਾਂ ਵਾਲਿਓ ਕੋਈ ਕਵੇ ਨਾ ਸ਼ੇਖ ਸਾਹਿਬ ਅਦਰ ਸਾਹਿਬ ਆਜੀ ਸਾਹਿਬ ਸ਼ੋਈ ਸਾਹਿਬ ਭਾਅ ਜੀ ਬੱਲੇ ਬੱਲੇ ਤੁਸੀਂ ਕਹਿਣਾ ਲਾ ਹੌਲਾ ਵਲਾ ਕੁਵਤ ਇਲਾ ਬਿੱਲਾ ਲਾ ਹੌਲਾ ਵਲਾ ਕੁਵਤ ਇਲਾ ਬਿੱਲਾ ਇਹ ਅੱਲਾ ਦੀਆਂ ਰਹਿਮਤਾਂ ਨੇ ਮੇਰੇ ਜੇ ਗੰਦੇ ਨੂੰ ਅੱਲਾ ਨੇ ਨਵਾਜ਼ ਛੱਡਿਆ ਮੇਰੇ ਜੇ ਪਾਪੀ ਨੂੰ ਅੱਲਾ ਬਸ ਯਾਰ ਇਹ ਪਹਿਲੀ ਗੱਲ ਮੁਕੰਮਲ ਹੋ ਗਈ ਜੀ ਅਗਲੀ ਗੱਲ ਸ਼ੁਰੂ ਕਰੀਏ ਕਹਿਣ ਦਾ ਮਕਸਦ ਇਹ ਵੇ ਪਹਿਲਾ ਜਿਹੜਾ ਕਾਰੋਬਾਰ ਉਜੜਿਆ ਪਹਿਲਾ ਜਿਹੜਾ ਬਾਗ ਉਜੜਿਆ ਪਹਿਲੀ ਜਿਹੜੀ ਵਿਰਾਨੀ ਆਈ ਹੈ ਪਹਿਲਾ ਜਿਹੜਾ ਜ਼ਵਾਲ ਆਇਆ ਉਹਦੀ ਵਜ੍ਹਾ ਤਕੱਬਰ ਅੱਲਾ ਤਕੱਬਰ ਦੀ ਲਾਨਤ ਤੋਂ ਮਹਿਫੂਜ਼ ਕਰ ਲੈ ਸਾਰੇ ਨੇ ਅੱਲਾ ਤਕੱਬਰ ਦੀ ਲਾਨਤ ਤੋਂ ਮਹਿਫੂਜ਼ ਕਰ ਲੈ ਅੱਛਾ ਯਾਰ ਗੱਲ ਸੁਣੋ ਮੁਤਕਬਰਾਂ ਨੂੰ ਸਿੰਘ ਲੱਗੇ ਹੁੰਦੇ ਨੇ ਆਪਣੀ ਦੁਕਾਨ ਤੇ ਬੈਠਾ ਮੌਜ਼ ਨੇ ਜ਼ੋਰ ਦੀ ਅਜ਼ਾਨ ਆਖੀਏ ਐ ਨਹੀਂ ਉੱਠਿਆ ਆ ਮੁਤਕਬਰਾ ਅਸਰ ਦੀ ਅਜ਼ਾਨ ਹੋਈ ਹੈ ਨਹੀਂ ਉੱਠਿਆ ਅੱਲਾ ਦੀ ਕਸਮੇ ਲੋਗੋ ਜਿਹੜਾ ਬੰਦਾ ਬੇਨਮਾਮ ਜੇ ਮੁਤਕਬਰ ਜੇ ਤੇ ਜਿਹੜਾ ਬੰਦਾ ਸੂਦਖੋਰ ਜੇ ਮੁਤਕਬਰ ਜੇ ਇਹ ਮੈਂ ਹੀ ਕਹਿੰਦਾ ਕਿ ਤੁਸੀਂ ਵੀ ਕਹਿੰਦੇ ਹੋ ਤੂੰ ਰੱਬ ਨੂੰ ਵੱਡਾ ਨਹੀਂ ਮੰਨਿਆ ਪੁੱਤਰ ਆ ਬੱਚਿਆ ਜੇ ਰੱਬ ਨੂੰ ਵੱਡਾ ਮੰਨਦਾ ਫਿਰ ਹੱਟੀ ਨੂੰ ਵੱਡਾ ਨਾ ਮੰਨਦਾ ਫਿਰ ਗਾਹਕ ਨੂੰ ਵੱਡਾ ਨਾ ਮੰਨਦਾ ਫਿਰ ਬੈਂਕਾਂ ਤੋਂ ਸੂਦ ਨਾ ਲੈਂਦਾ ਫਿਰ ਬੈਂਕਾਂ ਤੋਂ ਸੂਦ ਲੈ ਕੇ ਰੱਬ ਨਾਲ ਜੰਗ ਨਾ ਲੜਦਾ ਫੈਸਲਾਬਾਦੀਓ ਤੇ ਪੂਰੀ ਦੁਨੀਆ ਦੇ ਮੁਸਲਮਾਨੋ ਉਹ ਬੰਦਾ ਮੁਤਕੱਬਰ ਜੇ ਜਿਹੜਾ ਬੰਦਾ ਬੈਂਕਾਂ ਤੋਂ ਸੂਦ ਲੈਂਦਾ ਰੱਬ ਨਾਲ ਜੰਗ ਲੜਦਾ ਜਾਂ
ਉਂਜ ਸੂਰ ਤੇ ਪੈਸੇ ਫੜਦਾ ਜਿਹੜਾ ਬੰਦਾ ਜ਼ਮੀਨ ਆਪਣੀ ਹੈ ਸਾਰਾ ਕੁਝ ਹੀ ਆਪਣਾ ਹੈ ਲੇਕਿਨ ਜਦੋਂ ਤਕਬਰ ਅੰਦਰ ਆਇਆ ਅੱਲਾ ਫਰਮਾਉਂਦੇ ਨੇ ਅਸੀਂ ਉਹਦੇ ਬਾਗ ਨੂੰ ਵੀਰਾਨ ਕਰ ਦਿੱਤਾ ਕਰਕੇ ਸੋਟਾ ਪਿਆ ਨੇ ਜਦੋਂ ਮੁਤਕਬਰ ਦੀ ਧੌਣ ਚ ਤੇ ਦਿਨੇ ਉਹਨੂੰ ਤਾਰੇ ਨਜ਼ਰ ਆਏ ਆਂਦਾ ਕਾ ਮੇਰਾ ਤੇ ਪੈਰ ਹੀ ਉੱਠ ਗਿਆ ਮੈਂ ਤੇ ਪਟਰੀ ਨੂੰ ਲੈ ਗਿਆ ਮੈਂ ਤੇ ਵੱਡੇ ਵੱਡੇ ਬੋਲ ਬੋਲਦਾ ਰਿਹਾ ਕੀ ਕਰਦਾ ਰਿਹਾ ਮਾੜੀਆਂ ਭੈੜਾਂ ਨੂੰ ਜੋ ਕਹਿੰਦੇ ਤੇਰਾ ਰੱਬ ਸਾਰਾ ਕੁਝ ਸੁਣਦਾ ਹੀ ਮਾੜਿਆਂ ਭਰਾਵਾਂ ਨੂੰ ਜਿੰਨਾ ਤੁਤਕਾਰਨੇ ਨਾ ਤੇਰੇ ਸਾਰੇ ਸਟਾਈਲ ਤੇਰਾ ਰੱਬ ਪਿਆ ਵਹਿੰਦਾ ਹੀ ਤੇ ਮਾਂ ਨੂੰ ਰਵਾਏ ਭੈਣਾਂ ਦੇ ਹੱਕ ਮਾਰੇ ਸੂਦ ਖਾ ਨਮਾਜ਼ ਪੜ੍ਹੀ ਤੇ ਦਿਲ ਕੀਤਾ ਨਾ ਪੜ੍ਹੀ ਬਾਹਰ ਸੂਰਤ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ ਅੱਲਾ ਸਾਡੇ ਅਜ਼ਾਬ ਕੋਲੋਂ ਨਹੀਂ ਬਚ ਸਕਿਆ ਇਖਤਿਆਰ ਅੱਲਾ ਦਾ ਜੇ ਇਖਤਿਆਰ ਜੇ ਕੰਟਰੋਲ ਅੱਲਾ ਦਾ ਜੇ ਅੱਲਾ ਹੀ ਬਿਹਤਰ ਬਦਲੇ ਤੇ ਬਿਹਤਰ ਮਾਸ਼ਾ ਅੱਲਾ ਪਹਿਲੀ ਗੱਲ ਮੁਕੰਮਲ ਹੋ ਗਈ ਹੈ ਜ਼ਰਾ ਦਿਲੋਂ ਕੇ ਦੁਆ ਕਰੋ ਅੱਲਾ ਤਕਬਰ ਦੀ ਲਾਨਤ ਤੋਂ ਮਹਫੂਜ਼ ਫਰਮਾ ਮੈਂ ਤੁਹਾਨੂੰ ਤਿੰਨ ਬਾਗ ਜਿਹੜੇ ਉੱਜੜੇ ਨੇ ਨਾ ਅਲੱਗ ਅਲੱਗ ਵਜ੍ਹਾ ਰੱਬ ਨੇ ਬਿਆਨ ਕੀਤੀ ਹੈ ਪਹਿਲੀ ਵਜ੍ਹਾ ਘਮੰਡ ਪਹਿਲੀ ਵਜ੍ਹਾ ਤਕਬਰ ਪਹਿਲੀ ਵਜ੍ਹਾ ਗਰੂਰ ਔਰ ਪਹਿਲੀ ਵਜ੍ਹਾ ਬੰਦੇ ਨੂੰ ਬੰਦਾ ਯਾਰ ਧਿਆਨ ਨਾਲ ਗੱਲ ਸੁਣ ਲਾ ਫਿਰ ਕੀ ਹੋਇਆ ਚੌਧਰੀ ਤੈਨੂੰ ਚਾਰ ਪੈਸੇ ਲੱਭ ਗਏ ਨੇ ਭਰਾਵਾ ਤੈਨੂੰ 6 ਫੁੱਟ ਦਾ ਕੱਦ ਹੀ ਲੱਭ ਗਿਆ ਤੈਨੂੰ ਗੱਡੀ ਕੀ ਲੱਭ ਗਈ ਹੈ ਹੁਣ ਤੈਨੂੰ ਤੇਰੀਆਂ ਅੱਖਾਂ ਚ ਹਿਆ ਹੀ ਕੋਈ ਨਹੀਂ ਰਹਿ ਗਿਆ ਪਹਿਲੀ ਗੱਲ ਤਕਬਰ ਤੇ ਦੂਸਰੀ ਗੱਲ ਸੁਣ ਲਓ ਇਹ 22ਵਾਂ ਸਪਾਰਾ ਹੈ ਤੇ ਸੂਰਾ ਸਭਾ ਤੇ ਸੂਰਾ ਸਭਾ ਦੀਆਂ 2 ਐਤਾਂ ਸੁਣ ਲਓ ਇਹ ਜਿਹੜੀ ਸਭਾ ਬਸਤੀ ਹੈ ਨਾ ਇਹ ਜਮੰਦਰ ਹੈ ਜਿਹੜਾ ਮੌਜੂਦਾ ਮੁਲਕ ਹੈ ਨਾ ਯਮਨ ਇਹ ਸਨਾ ਦੇ ਕਰੀਬ ਸੀ ਬਾਗ ਅੱਲਾ ਪਾਕ ਦਾ ਜ਼ਰਾ ਕੁਰਾਨ ਸੁਣਿਓ ਅੱਲਾ ਪਾਕ ਨੇ ਕੁਰਾਨੇ ਪਾਕ ਅੰਦਰ ਕੀ ਫਰਮਾਇਆ ਫਰਮਾਇਆ ਲਕਦ ਕਾਨ ਅਲ ਸਭਾ ਇਨ ਫੀ ਮਸਕਨੇ ਹਿਮਾਇਤੁਨ ਜੰਨਤਾਨ ਅਯਮੀਨ ਵਜਮਾ ਕੁਲੋ ਮਿਰ ਰਿਜ਼ਕੇ ਰੱਬ ਅੱਲਾ ਦਾ ਕੁਰਾਨ ਕਹਿ ਰਿਹਾ ਸਭਾ ਬਸਤੀ ਦੇ ਬੇਤੇ 2 ਬਾਗ ਖੱਬੇ ਬੰਦੇ ਨੇ ਬੜੀ ਬਾਗ ਨੇ ਮਰੱਬਿਆਂ ਚ ਬਾਗ ਨੇ ਹਰ ਕਿਸਮ ਦਾ ਫਲ ਹੈ ਹਰ ਕਿਸਮ ਦੀ ਸਬਜ਼ੀ ਹੈ ਹਰ ਕਿਸਮ ਦਾ ਫਰੂਟ ਹੈ ਰੱਬ ਦਾ ਕੁਰਾਨ ਕਹਿ ਰਿਹਾ ਛੋਟੇ ਮੋਟੇ ਗੁਨਾਹ ਕਰੋਗੇ ਤੇ ਤੁਹਾਡਾ ਅੱਲਾ ਪਾਕ ਦਾ ਕਾਨ ਦਾ ਤਈ ਨੇ ਜ਼ਵਾ ਤਈ ਉਕਲ ਸਾਲਿਕ ਜਜ਼ਈ ਨਾ ਹੁਮ ਬਿਮਾ ਕਫਰੋ ਵਹਲ ਨੂੰ ਜਾਜ਼ੀ ਇਲਲ ਕਫੂਰ ਸ਼ੁਕਰ ਅਦਾ ਕਰੋ ਰੱਬ ਦੀਆਂ ਨੇਮਤਾਂ ਖਾਓ ਇਹ ਦੂਜਾ ਵਾਕਿਆ ਦੱਸਦਾ ਜੇ ਉਹ ਨਸ਼ੁਕਰੇ ਹੋ ਗਏ ਅੱਲਾ ਦੇ ਨਸ਼ੁਕਰੇ ਹੋ ਗਏ ਓਏ ਪਹਿਲੀ ਵਜ੍ਹਾ ਤਕੱਬਰ ਜੇ ਕਾਰੋਬਾਰ ਉਜੜ ਜਾਂਦਾ ਜੇ ਪਹਿਲੀ ਵਜ੍ਹਾ ਤਕੱਬਰ ਜੇ ਜ਼ਵਾਲ ਆ ਜਾਂਦਾ ਜੇ ਬੜਿਆਂ ਬੜਿਆਂ ਦਾ ਲੱਕ ਟੁੱਟ ਜਾਂਦਾ ਜੇ ਰੱਬ ਦੀ ਕਸਮੇ ਜਿਹੜੇ ਬਦਮਾਸ਼ਾਂ ਦੇ ਸਨ ਕੋਈ ਮੇਰੀ ਹਵਾ ਵੀ ਨਹੀਂ ਵੇਖ ਸਕਦਾ ਝਟਕੇ ਚ ਫੈਰ ਵੱਜਿਆ ਤੇ ਕੁੱਤੇ ਦੀ ਤਰ੍ਹਾਂ ਮੈਂ ਲਾਸ਼ ਅੱਲਾ ਦੀ ਕਸਮੇ ਸੜਕ ਦੇ ਰੁਲਦੇ ਆ ਵੇਖੀ ਜੇ ਜ਼ਵਾਲ ਤਕੱਬਰ ਦੀ ਵਜ੍ਹਾ ਤੋਂ ਹੁੰਦਾ ਜੇ ਜ਼ਵਾਲ ਤੇ ਕਾਰੋਬਾਰ ਤਕੱਬਰ ਦੀ ਵਜ੍ਹਾ ਤੋਂ ਉਜੜਦੇ ਜੇ ਵਿਰਾਨੀਆਂ ਹੋ ਗਈਆਂ ਉਹਨਾਂ ਹਵੇਲੀਆਂ ਚ ਵਿਰਾਨੀਆਂ ਹੋ ਗਈਆਂ ਉਹਨਾਂ ਕੋਠੀਆਂ ਚ ਜਿੱਥੇ ਮੁਤਕੱਬਰ ਵੱਸਦੇ ਸਨ ਤੇ ਦੂਜੀ ਵਜ੍ਹਾ ਨਸ਼ੁਕਰੀਏ ਔਰ ਮੇਰੇ ਵੀਰ ਕਦੀ 10 ਲੱਭੇ ਫਿਰ ਵੀ ਕਿਆ ਕਰ ਅਲਹਮਦੁਲਿਲਾ ਕਦੀ 1 ਲੱਖ ਲੱਭੇ ਫਿਰ ਵੀ ਕਿਆ ਕਰ ਅਲਹਮਦੁਲਿਲਾ ਬੀਬੀ ਸ਼ੁਕਰ ਅਦਾ ਕਰਿਆ ਕਰ ਜੇ ਕੁਝ ਨਹੀਂ ਤੇ ਖਾਮਨ ਦੀ ਵਜ੍ਹਾ ਤੋਂ ਤੇਰੀ ਇੱਜ਼ਤ ਤੇ ਬਚੀਏ ਕੁਝ ਨਹੀਂ 4 ਦੀਵਾਰੀ ਤੇ ਰਹਿਣੀ ਹੈ ਅੱਲਾ ਦੀ ਕਸਮੇ ਉਹ ਲੋਗੋ ਜਾਓ ਖੱਬੇ ਸੱਜੇ ਵੇਖੋ ਜਿਹੜੀਆਂ ਬੀਬੀਆਂ ਗੰਦੇ ਕੰਮ ਕਰਦੀਆਂ ਫਿਰਦੀਆਂ ਨੇ ਖਾਮਦ ਮਰ ਗਏ ਨੇ ਤੇ ਪੁੱਠੇ ਪਾਸੇ ਪੈ ਗਈਆਂ ਨੇ 4 ਦੀਵਾਰੀ ਕੋਈ ਨਹੀਂ ਤੇ ਪੁੱਠੇ ਪਾਸੇ ਪੈ ਗਈਆਂ ਨੇ ਬੀਬੀ ਮੈਂ ਮੰਨਣਾ ਤੇਰਾ ਖਾਮਦ ਜ਼ਾਲਮ ਹੋਏਗਾ ਬੇਰਹਿਮ ਹੋਏਗਾ
तेरा खामन तेरे मियार दा नहीं होएगा, ऐनी गल ही मन लै तेरे सिर दा साईं है ते कोई तेरी इज्जत ते नहीं ना वेख सकता, कोई तेरी चार दीवारी च ते नहीं ना वड़ सकता। यार बच्चियां चाहुंदे हो ते बच्चियां च जांदे हो, रुल गया नशुकरा बंदा, बर्बाद हो गया नशुकरा बंदा। अल्लाह फरमांदे ने खब्बे भी दो बाग ते सज्जे भी दो बाग, ऐना असी पानी दा डैम सी इन्हां बनाया, डैम बड़ा वड्डा आकड़ खां सन साडा डैम नहीं कोई भन सकदा। अल्लाह फरमांदे ने असी सराब इन्हां ते डैम तोड़ के कल दिते गए, पूरे दा पूरा बाग ही दोवें बाग जिहड़े खब्बे सज्जे सन रुड़ गए, तबाह बर्बाद हो गया, उत्थे कंडे उग गए, बद मजा बद सहका फल उग गया। अगला जिहड़ा टुकड़ा है, मेरा दिल करदा मैं इत्थे ही डेढ़ बजे तक खलोता रवां ते पढ़दा रवां। ज़ालिका जज़ईना हुम बिमा कफरू, अल्लाह कहिंदे ने मैनू कुछ ना कहो, ऐ जिहड़े इन्हां नूं छित्तर फिरे ने इन्हां ते पकड़ आई है इन्हां दी नशुकरी दी वजह तों आई है। ओ बंदिया मैं ते कदरदान ही बड़ा, मैं ते माफी बड़ा करना, छोटी मोटी ढिल मठ करे ते मैं ना कोई नहीं, आखिर मेरा बंदा है, आखिर मेरा बंदा है। पर बंदिया जदों तू हाथ ही ला देना है, शुक्र गुजार बन, दर दर ते सजदे करने, मुशरक बंदा भी शुक्र गुजार हुंदा। मुशरका जिन्ना तू नाउज बिल्ला रब दी शान नूं घटाया, किसे इंसान ने नहीं घटाया। अल्लाह फरमांदे ने मैं कुछ नहीं जे कीता नशुकरी दा बदला। अगला टुकड़ा ओए होए होए फरमाया वा हल नुजाजी इल्लल कफूर। अल्लाह फरमांदे ने एहो जी पकड़ असीं उदों ही करने आ जदों बंदा नशुकरी दी इंतहा ते पहुंच जांदा है। उन्हां घरां च खुशी नहीं जिन्ना घरां च शुक्र गुजार बीवी नहीं, उन्हां घरां च खुशी नहीं खुश शुक्र गुजार नहीं। पुत्र ईद आ रही है शुक्र करना है, अब्बा जो भी लिया दे अल्हम्दुलिल्लाह, अबू घर बैठी नूं ते मिल गया। अल्लाह दी कसम ने हाथ लाया मैलियां धीआं ने ते लोक कर दिया, धीए शुक्र करना, भैने शुक्र करना, शुक्र करना, शुक्र करना। जिस घर च शुक्र है, हुण कहोगे जी शुक्र गुजार हुंदा कौन है, दो गल्लां सुन लो। शुक्र गुजार बंदे दी निशानी है वे कन्न खोल्यो निरा मुंह भर के कहना अलहम्दुलिल्लाह ते खाना सूद, अलहम्दुलिल्लाह ते गले ते बह के दो नंबरी करनी, की हाल है जी, अलहम्दुलिल्लाह ते हर किस्म दी अयाशी बदमाशी करनी, अलहम्दुलिल्लाह शुक्र नहीं। फैसला बाद यो पता नहीं जिंदगी रहनी है कि नहीं रहनी, गल जेन चला ने पाई जे बुखारी दी ते सुन लो। सब नालों वड्डा शुक्र गुजार बंदा होवे जिहदे तनहाई दे नफल ही बड़े बेहतर ने, जिहड़ा क्याम करदा रुकू जाण नूं दिल नहीं करदा, रुकू जांदा रुकूओं सिर चुकण नूं दिल नहीं करदा, सजदे जांदा आंदा सुबहान रब्बी अल आला। लोगो मैनू पालण वाला मेरा दादा बड़ा ही बुलंदो बाला जे, मैं बड़ा ही नीवा जे, ओ बड़ा सुबहान रब्बी अलाला। जिहड़ा सजदे मगरों लाउंदा, जिहड़ा रुकू मगरों लाउंदा, जिहड़ा क्याम मगरों लाउंदा, अफरा तफरी क्यों तरला करना तेरा, तैनू बिस्मिल्लाह दा जी फरमा लगा जांदा रब दा परौणा जी करदे ਮਤਾਂ ਬਰਕਤਾਂ ਭਰੀਆਂ ਨੇ, ਖੁਸ਼ੀਆਂ ਮੋਮਨਾਂ ਤਾਈ ਚੜੀਆਂ ਨੇ, ਪਈਆਂ ਰਹਿਮਤਾਂ ਦੀਆਂ ਬੜੀਆਂ ਹੀ ਰੌਣਕਾਂ ਬੜੀਆਂ ਬਰਕਤਾਂ, ਰੁੱਤਾਂ ਆ ਗਈਆਂ ਰੱਬ ਨੂੰ ਮਨਾਉਂਦੀਆਂ, ਰਾਤਾਂ ਆ ਗਈਆਂ ਰੱਬ ਨੂੰ ਮਨਾਉਂਦੀਆਂ, ਰਾਤਾਂ ਆ ਗਈਆਂ ਸਜਦੇ ਜਿਹੜੀ ਗੱਲ। शुक्र गुजार बंदे दी निशानी ओ माड़े दा ख्याल करदा, आंदा यार जे इहदे ते अज माड़े गल सुन यार, तैनू को पुछे ना रस खमिया को की सिखियाई, इन्ना पहुंच के जुमा पढ़ना है, कित्थों पिंडों चलना है, कित्थों लाहौरों चलना है, ਹੈਂ ਕਿੱਥੇ ਚਾਵਤਨੀਓ ਚੱਲਣਾ ਹੈ, ਕਿੱਥੇ ਫਲਾਣੇ ਪਿੰਡੋਂ ਚੱਲਣਾ ਹੈ, ਹਰ ਜੁਮਾ ਰਾਸਖ ਪਿੱਛੇ ਜਾ ਕੇ ਪੜ੍ਹਨਾ ਹੈ, ਸਿੱਖਿਆ ਕੀ ਹੋ। ਇੱਕ ਗੱਲ ਕਹਿ ਦੀ
ਕਿ ਮੇਰਾ ਰਾਸਕ ਇੱਕ ਹੀ ਗੱਲ ਕਹਿੰਦਾ ਸੀ, ਰੱਬ ਸ਼ਾਨ ਦੇਵੇ ਤੇ ਉੱਚੀ ਬੋਲੋ ਗਾਤ ਬੋਲਣੀ। ਗੱਡੀ ਆ ਗਈ, ਪੈਸਾ ਆ ਗਿਆ, ਘਰ ਆ ਗਿਆ, ਜਵਾਨੀ ਹੈ, ਮਾੜਾ ਵੇਲਾ ਯਾਦ ਕਰਿਆ ਕਰ ਤੇ ਕਿਆ ਕਰ ਮਾਲਕਾ, ਇਹ ਕੁਝ ਨਹੀਂ ਜੋ ਕੁਝ ਤੇਰੀ ਰਹਿਮਤ, ਅੱਲਾ ਤੇਰੀ ਰਹਿਮਤ ਹੈ, ਤੇਰਾ ਫਜ਼ਲੋ ਕਰਮ ਹੈ। ਆਓ ਲੋਗੋ, ਹੁਣ ਮੈਂ ਤੁਹਾਡੇ ਸਾਹਮਣੇ ਤੀਸਰਾ ਤੇ ਆਖਰੀ, ਲਓ ਜੀ ਦੋ ਵਜ੍ਹਾ, ਇੱਕ ਤਕੱਬਰ ਤੇ ਦੂਜੀ ਗੱਲ। ਕੱਲਾ ਤਕੱਬਰ ਬੰਦਾ ਹੋਵੇ ਸ਼ੁਕਰਗੁਜ਼ਾਰ, ਬਜ਼ਾਹਰ ਨਫਲ ਅੱਛੇ ਹੋਣ, ਮਾੜੇ ਬੰਦਾ ਖਿਆ ਉਹਨੂੰ ਵੀ ਗੱਲ ਗੱਲ ਤੋਂ ਤਕੱਬਰ ਵਾਲੇ ਬੋਲ ਬੋਲੇ, ਮੇਰਾ ਤੇਰਾ ਮਰਨ ਜੀ ਨਾ ਭਾਈ ਨਾ, ਕਿਉਂ ਤੇਰੀ ਜੁੱਤੀ ਤੇ ਇੰਜ ਕਹੀਦਾ। ਉਹ ਕੋਈ ਚਿੱਟ ਥੱਲੇ ਡਿੱਗੀ ਹੋਵੇ ਨਾ, ਇਹ ਨੁਕਤਾ ਨੋਟ ਕਰਿਓ, ਚਿੱਟ ਥੱਲੇ ਲਿਖੀ ਹੋਵੇ ਤੇ ਉੱਥੇ ਲਿਖਿਆ ਹੋਵੇ ਨਾ ਕਲਮਾ ਲਾ ਇਲਾਹਾ ਇਲੱਲਾ ਮੁਹੰਮਦ, ਔਰ ਚਿੱਟ ਡਿੱਗੀ ਹੋਵੇ ਤੇ ਚੁੱਕ ਕੇ ਕਿੱਥੇ ਲਾਉਣਾ। ਤੇ ਜਿਸ ਬੰਦੇ ਦੇ ਅੰਦਰ ਕਲਮਾ ਹੈ ਉਹ ਬੰਦਾ ਵੀ ਬੜਾ ਕੀਮਤੀ, ਮੰਨਦਾ ਉਹ ਵੀ ਇਨਸਾਨ ਬੜਾ ਕੀਮਤੀ ਹੈ, ਫਿਰ ਕੀ ਹੋਇਆ ਜੇ ਮਾੜਿਆ ਤੇ। ਉੱਚੀ ਬੋਲੋ, ਤਕੱਬਰ ਕਰਨਾ ਨਾ ਸ਼ੁਕਰੀ ਕਰਨ। ਹੁਣ ਤੀਜਾ ਬਾਗ ਕਿਉਂ ਡੁੱਬਿਆ? ਕੁਰਾਨੇ ਪਾਕ ਦਾ 29ਵਾਂ ਸਿਪਾਰਾ ਤੇ ਸੂਰਤੁਲ ਕਲਮ ਘਰਾਂ 'ਚ ਜਾ ਕੇ ਪੜਿਓ। ਅੱਲਾ ਫਰਮਾਉਂਦੇ ਨੇ ਇੰਨਾ ਬਲਾਉਨਾ ਹੁਮ ਕਮਾ ਬਲਾਉਨਾ ਅਸਹਾਬਲ ਜੰਨਾ ਇਦ ਅਕਸਮੂ ਲਯਸਰਿਮੁਨਹਾ ਮੁਸਬਹੀਨ ਵਲਾ ਯਤਸਨੂ ਫਤਾਫ ਅਲੈਹਾ ਤਾਇਫੁਮ ਮਿਰ ਰਬਿਕਾ ਵਹੁਮ ਨਾਇਮੂਨ ਫਅਸਬਹਤ ਕਸਰੀਮ ਫਤਨਾਦਉ ਮੁਸਬਹੀਨ ਅਨਿਗਦੂ ਅਲਾ حرفكم إن كنتم صارمين فانطلقوا وهم يتخافتون ألا يدخلنها اليوم عليكم مسكين وغدوا على حرد قادرين فَلَمَّا رَأَوْهَا قَالُوا إِنَّا لَظَالُونَ قَالَ أَوْسَطُهُمْ أَلَمْ أَقُلْ لَكُمْ لَوْلَا تُسَبِّحُونَ قَالُوا سُبْحَانَ رَبِّنَا إِنَّا كُنَّا ظَالِمِينَ। ਅੱਲਾ ਪਾਕ ਦਾ ਕੁਰਾਨ ਕਹਿੰਦਾ ਹੁਣ ਤਕੱਬਰ ਨਾ ਕਰਿਓ ਤਾਂ ਹੀ ਜਾਓਗੇ, ਇੰਨੇ ਮਕਬੂਲ ਹੋ ਜਾਓਗੇ, ਇੰਨਾ ਅੱਲਾ ਭਾਗ ਲਾ ਦੇਗਾ ਮਿੱਟੀ ਜੇ ਤੇ ਅੱਲਾ ਸੋਨਾ ਬਣਾ ਦੇਗਾ। ਤਕੱਬਰ ਨਾ ਕਰਿਓ, ਹਜ਼ਾਰ ਦਫ਼ਾ ਤਕੱਬਰ ਤੋਂ ਅੱਲਾ ਦੀ ਪਨਾਹ। ਕਿਸੇ ਵੇਲੇ ਵੱਡਾ ਬੋਲ ਮੂੰਹ ਚੋਂ ਨਿਕਲ ਵੀ ਜਾਵੇ ਕਹਿਣਾ ਮਾਲਕਾ ਮੈਨੂੰ ਮਾਫ਼ ਕਰੀ, ਕਿਤੇ ਮੇਰੀ ਮੈਂ ਕੀਤੀਆਂ ਦੇ ਅੱਗੇ ਨਾ ਆ ਜਾ, ਇੰਜ ਗੱਲਾਂ ਕਰਿਆ ਕਰੋ ਪੰਜਾਬੀ 'ਚ। 100 ਬੰਦੇ 'ਚ ਕਿਸੇ ਵੇਲੇ ਜਲਾਲ ਆ ਜਾਂਦਾ, 100 ਕਿਸੇ ਵੇਲੇ ਬੰਦਾ ਗੁੱਸੇ 'ਚ ਆ ਜਾਂਦਾ, ਹਜ਼ਾਰ ਦਫ਼ਾ ਤੋਬਾ ਕਰ ਲਓ, ਤੋਬਾ ਕੀਤਾ ਮਾਮਲਾ ਖਤਮ। ਤਕੱਬਰ ਨਹੀਂ ਕਰਨਾ। ਤੇ ਦੂਜੀ ਗੱਲ, ਅਲਹਮਦੁਲਿਲਾ ਅਲਹਮਦੁਲਿਲਾ, ਲੰਮੇ ਲੰਮੇ ਕਿਹਾ, ਮਾੜੇ ਬੰਦੇ ਦਾ ਕੁਛ ਨਹੀਂ ਕਰ ਸਕਦੇ, ਗੱਲ ਹੀ ਸੁਣ ਲਓ, ਲੁਕ ਲੁਕ ਕੇ ਮਾੜਿਆਂ ਕਿਹਾ ਕਰੋ ਪਾਗਲ ਨੂੰ ਬਾਹਰ, ਕਈ ਕਹਿਣ ਲੱਗੇ ਸਾਡੇ ਅੱਬੇ ਨੂੰ ਅਕਲ ਮੌਤ ਦੀ ਕੋਈ ਨੀ, ਇਹ ਪਤਾ ਨੀ ਕੀ ਕਰਦਾ। ਖੈਰ ਅੱਲਾ ਦਾ ਕਰਨਾ, ਰੱਬ ਦਾ ਵਲੀ ਬਹੁਤ ਹੋ ਗਿਆ, ਅੱਲਾ ਜਿੱਥੇ ਲੈ ਗਿਆ ਕਬਰ ਦਾ ਮਸਕੀਨਾਂ ਨੂੰ ਦੇ, ਅਸੀਂ ਗਰੀਬਾਂ ਨੂੰ ਲਿਆਉਣਾ, ਮਸਕੀਨ ਨੂੰ ਕੋਈ ਦੇਣਾ। ਇੱਕ ਭਰਾ ਦਰਵੇਸ਼ ਸੀ ਤੁਹਾਡੇ ਵਰਗਾ, ਹਾਂ ਉਹ ਮਜ਼ਾਕ ਨਹੀਂ ਕਰ ਰਿਹਾ, ਉਹਨੇ ਕਿਹਾ ਯਾਰ ਕੀ ਪੈ ਕਰਦੇ ਹੋ, ਏਡੇ ਨੇਕ ਬਾਪ ਦੇ ਪੁੱਤਰ ਜੇ ਕਿਉਂ ਬਦਨੀਅਤ ਹੋ ਗਏ ਹੋ, ਏਡੇ ਨੇਕ ਬਾਪ ਦੇ ਪੁੱਤਰ ਜੇ ਕਿਹੜੀ ਪੱਟਰੀ ਤੇ ਚੜ ਗਏ ਹੋ, ਇਹ ਕੰਮ ਨਾ ਯਾਰ ਕਰੋ, ਮੇਰਾ ਦਿਲ ਨਹੀਂ ਜੇ ਮੰਨਦਾ। ਤੇ ਤੁਹਾਨੂੰ ਪਤਾ ਹੈ ਪੈਸਾ ਥੋੜਾ ਹੋਵੇ ਭਰਾ, ਜਿੰਨਾ ਵੀ ਨੇਕ ਹੋਵੇ ਕੋ ਹਿਆ ਕਰਦਾ, ਯਾਰ ਆ ਵੀ ਕਰਦਾ। ਉਹਨਾਂ ਗੱਲ ਨਾ ਸੁਣੀ, ਮਨਸੂਬਾ ਬਣਾ ਲਿਆ ਤੇ ਕੁਰਾਨ ਦਾ ਵੱਲਾ ਯਸਤਸਨੂਨ। ਉਹਨਾਂ ਨੂੰ ਪਤਾ ਸੀ ਕਈਆਂ ਹੱਥ 'ਚ ਨੇ, ਕੁਹਾੜੀਆਂ ਹੱਥ 'ਚ ਨੇ, ਰੰਦੇ ਹੱਥ 'ਚ ਨੇ ਤੇ ਮਜ਼ਦੂਰ ਨਾਲ ਨੇ, ਹੈਂਜੀ ਆਹ ਬਾਗ ਆ, ਫਲ ਪੱਕਾ, ਸੁਬਹ ਸੁਬਹ ਜਾਣਾ।
ਉਹਨਾਂ ਨੇ ਇਨਸ਼ਾਅੱਲਾ ਵੀ ਨਾ ਆਖਿਆ। ਅੱਲਾ ਫਰਮਾਉਂਦੇ ਨੇ ਸਾਨੂੰ ਵੀ ਵਿੱਚੋਂ ਕੱਢ ਦਿੱਤਾ ਤੇ ਮਸਕੀਨਾਂ ਨੂੰ ਵੀ ਵਿੱਚੋਂ ਕੱਢ ਦਿੱਤਾ ਤੇ ਸੁਬਾ ਸੁਬਾ ਆਪਣੇ ਘਰੋਂ ਚੱਲੇ ਬਾਗ ਵੱਲ ਟੁਰ ਗਏ ਤੇ ਅੱਲਾ ਪਾਕ ਦਾ ਕੁਰਾਨ ਪਤਾ ਕੀ ਆਉਂਦਾ ਹੋਏ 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 ਅੱਲਾ ਫਰਮਾਉਂਦੇ ਨੇ ਫੰਤਾ ਲਗੂ ਵਾਹੁਮੀਅਤ ਖਾਫਦੂਨ ਅੱਲਾ ਯਦਖੁਲੰਨਾ ਹਲ ਯੌਮ ਅਲੈਕੁਮ ਮਸਕੀਨ। ਹੌਲੀ ਹੌਲੀ ਜਾਂਦੇ ਨੇ ਪੈ ਤੇ ਪਤਾ ਕੀ ਆਉਂਦੇ ਨੇ ਟੁਰੇ ਹੀ ਰਹਿੰਦੇ ਨੇ ਹਰ ਵੇਲੇ ਚੰਗਾ ਸੁੱਤੇ ਨੇ ਨਾ ਕੋਈ ਬਦਨੀਅਤ ਜਿਹੜੀਆਂ ਬਦਨੀਅਤਾਂ ਵਾਲੀਆਂ ਗੱਲਾਂ ਕਰ ਰਹੇ ਸਨ ਨਾ ਹੌਲੀ ਹੌਲੀ ਮੈਂ ਅਰਸ਼ ਤੇ ਸਾਰੀਆਂ ਸੁਣ ਰਿਹਾ ਰੱਬ ਸੁਣਦਾ ਹੀ ਇਹ ਬਾਅਦ ਆ ਜਾ ਇਹਨਾਂ ਸ਼ਰਾਰਤਾਂ ਤੋਂ ਹੌਲੀ ਹੌਲੀ ਇੰਝ ਤਿੱਲੀ ਸੁੱਟ ਕੇ ਸਾਈਡ ਤੇ ਹੋ ਜਾਂਦਾ ਕਿਸੇ ਨੂੰ ਪਤਾ ਨਹੀਂ ਲੱਗਾ ਸਭ ਪਤਾ ਹੀ ਜਿਹਨੇ ਤੇਰੇ ਨਾਲ ਸਾਫ਼ ਪੂਰਾ ਕਰਨਾ ਹੈ। ਅੱਲਾ ਉਹਨਾਂ ਸ਼ਰਾਰਤੀਆਂ ਦੀਆਂ ਗੱਲਾਂ ਦਾ ਵੀ ਪਤਾ ਤੇ ਇੱਧਰ ਵੇਖਿਓ ਉਸ ਬੱਚੀ ਸ਼ਹਿਜ਼ਾਦੀ ਦੀ ਚਾਲ ਦਾ ਵੀ ਪਤਾ ਜਿਹੜੀ ਸ਼ਰਮੋ ਹਯਾ ਦੀ ਚਾਲ ਚੱਲ ਰਹੀ ਸੀ ਅੱਲਾ ਨੇ ਉਹਦੀ ਚਾਲ ਨੂੰ ਵੀ ਕੁਰਾਨ ਬਣਾ ਕੇ ਪੈਗੰਬਰ ਦੇ ਸੀਨੇ ਤੇ ਨਾਜ਼ਰ ਕਰ ਦਿੱਤੀ। ਕੁੰਡੇ ਲਾ ਕੇ ਜੋ ਕੁਝ ਕਰਨਾ ਨਾ ਹੌਲੀ ਹੌਲੀ ਇਹ ਸਾਰਾ ਕੁਛ ਰੱਬ ਨੂੰ ਪਤਾ। ਖੈਰ ਅੱਲਾ ਪਾਕ ਦਾ ਕੁਰਾਨ ਕਹਿ ਰਿਹਾ ਫਤਵਾ ਫਅਲੈਹਾ ਤਾਇਫੁਮ ਮਿਰ ਰਬਿਕਾ ਵਹੁਮ ਨਾਇਮੂਨ। ਬਦਨੀਅਤ ਬਦਨੀਅਤ ਹੋ ਕੇ ਰਾਤ ਨੂੰ ਸੌ ਗਏ ਨੇ ਤੇ ਸੁਬਾ ਗੱਲਾਂ ਕਰਦੇ ਨੇ ਨਾ ਛੇਤੀ ਛੇਤੀ ਆ ਕੇ ਵੱਢ ਲਾਂਗੇ। ਅੱਲਾ ਫਰਮਾਉਂਦੇ ਨੇ ਰਾਤੋ ਰਾਤ ਅਸੀਂ ਇਹੋ ਜਿਹਾ ਅਜ਼ਾਬ ਸੁੱਟਿਆ ਉਹਨਾਂ ਦੇ ਬਾਗ ਨੂੰ ਜੜ ਤੋਂ ਹੀ ਵੱਢ ਕੇ ਰੱਖ ਦਿੱਤਾ। ਮਰੱਬਿਆਂ ਦੇ ਅੰਦਰ ਬਾਗ ਮਰੱਬਿਆਂ ਕਰੋੜਾਂ ਦਾ ਬਾਗ ਅੱਲਾ ਫਰਮਾਉਂਦੇ ਨੇ ਤੀਲਾ ਕਰ ਦਿੱਤਾ ਲੋ ਚਲਾਈ ਪਾਲਾ ਪਾਇਆ ਸਖਤਾਂ ਰੱਬ ਨੇ ਹਰ ਸ਼ਹਿ ਬਰਬਾਦ ਕਰ। ਮੈਂ ਵੇਖਿਆ ਬੜੇ ਬੜੇ ਜ਼ਿਮੀਦਾਰ ਬੜੇ ਬੜੇ ਚੌਧਰੀ ਇੱਧਰ ਵੇਖਿਓ ਜਿਹਨਾਂ ਦੀ ਧੌਣ 'ਚ ਇੰਨਾ ਸਰੀਆ ਖੁਦਾ ਦੀ ਕਸਮ ਹੈ ਮਿੰਟੋਂ ਪਹਿਲੇ ਰੱਬ ਨੇ ਸਾਰੀ ਫਸਲ ਨੂੰ ਬਰਬਾਦ ਕਰ ਦਿੱਤਾ। ਪਹਿਲਾ ਤਕੱਬਰ ਜੇ ਦੂਜੀ ਨਸ਼ੁਕਰੀ ਜੇ ਤੇ ਤੀਜੀ ਗੱਲ ਇਹ ਵੇ ਕੰਜੂਸ ਬਣਨਾ ਮਾੜੇ ਦਾ ਹੱਕ ਮਾਰਨਾ। ਕੰਜੂਸ ਮੱਖੀ ਚੂਸ ਬੰਦਾ ਰੁੱਲ ਜਾਂਦਾ ਜੇ ਕਿਸੇ ਦਾ ਹੱਕ ਨਾ ਮਾਰੋ। ਓਏ ਜੀ ਅੱਜ ਮੈਨੂੰ ਕੁਛ ਲੱਭਾ ਨਾ ਮੀਆਂ ਰਾਸਖ ਔਕਾਤ ਯਾਦ ਕਰ ਤੇਰੇ ਕੋਲ ਤੇ ਸਾਈਕਲ ਵੀ ਨਹੀਂ ਸੀ ਹੁੰਦਾ ਮੌਲਵੀ ਔਕਾਤ ਯਾਦ ਕਰ ਜੇ ਅੱਜ ਤੈਨੂੰ ਕੁਛ ਲੱਭਾ ਨਾ ਇਹ ਤੇਰਾ ਕਮਾਲ ਕੋਈ ਨਹੀਂ ਤੇਰੇ ਤੇ ਤੇਰੇ ਅੱਲਾ ਦਾ ਫਜ਼ਲ ਆ ਤੇ ਮਾੜਿਆਂ ਬੰਦਿਆਂ ਦਾ ਖਿਆਲ ਰੱਖੀ। ਹਾਜੀ ਸਾਹਿਬ ਹਾਜੀ ਸਾਹਿਬ ਚੌਧਰੀ ਸਾਹਿਬ ਭਾਜੀ ਸੇਠ ਸਾਹਿਬ ਜਨਾਬ ਆ ਜਿਹੜਾ ਤੁਹਾਨੂੰ ਲੱਭਾ ਹੈ ਨਾ ਤੁਹਾਡੀ ਕਾਬਲੀਅਤ ਦਾ ਨਤੀਜਾ ਕੋਈ ਨਹੀਂ ਜੇ ਕਿ ਟਿਕਾਣੇ ਤੇ ਮੇਰੀ ਦੁਕਾਨ ਤੇ ਤਾਂ ਗਾਹਕੀ ਹੈ ਨਾ ਸਿਰਫ ਅੱਲਾ ਦਾ ਫਜ਼ਲ ਹੈ ਤੇ ਜੇ ਰੱਬ ਨੇ ਤੇਰੇ 'ਤੇ ਫਜ਼ਲ ਕਰ ਦਿੱਤਾ ਹੀ ਤੇ ਮਾੜੇ ਦਾ ਖਿਆਲ ਕਰੇ। ਤਕੱਬਰ ਬੰਦੇ ਦਾ ਬੇੜਾ ਖਰਕ ਕਰ ਦਿੰਦਾ ਕਾਰੋਬਾਰ ਉਛਾੜ ਦਿੰਦਾ ਫਿਰਨੀਆਂ ਪਾ ਦਿੰਦਾ ਤਬਾਹ ਬਰਬਾਦ ਕਰ ਦਿੰਦਾ। ਔਰ ਨਸ਼ੁਕਰੀ ਔਰ ਤੀਸਰੇ ਨੰਬਰ 'ਤੇ ਹਰ ਦਰਜਾ ਬਖੀਲੀ ਕੰਜੂਸੀ ਇੰਨਾ ਬਖੀਲ ਹੈ ਭੈਣ ਦਾ ਹੱਕ ਵੀ ਨਹੀਂ ਦਿੰਦਾ ਮਰਨ ਡਿਆ ਬੰਦਾ ਕੁਝ ਨਹੀਂ ਦਿੰਦਾ ਰੱਬ ਦਿੰਦਿਆਂ ਨੂੰ ਦਿੰਦਾ। ਵਾਹ ਬਾਬੇ ਹੋ ਜਿੱਥੇ ਲੇਟੇ ਹੋ ਅੱਲਾ ਤੁਹਾਡੀਆਂ ਕਬਰਾਂ ਰੋਸ਼ਨ ਕਰੇ। ਪੂਰੇ ਕੁਰਾਨ ਦਾ ਖੁਲਾਸਾ ਕਰ ਗਿਆ ਬਾਬੇ ਰੱਬ ਦਿੰਦਿਆਂ ਨੂੰ ਤੇ ਨਬੀ ਪਾਕ ਰਮਜ਼ਾਨ 'ਚ ਇੰਨਾ ਦਿੰਦੇ ਸਨ ਫਰਮਾਇਆ ਓਨੀ ਤੇਜ਼ ਹਵਾ ਨਹੀਂ ਸੀ ਚੱਲਦੀ ਜਿੰਨੀ ਤੇਜ਼ ਨਬੀ ਪਾਕ ਦੀ ਸਖਾਵਤ ਚੱਲਦੀ ਸੀ। ਰਾਤੋ ਰਾਤ ਅੱਲਾ ਪਾਕ ਫਰਮਾਉਂਦੇ ਨੇ ਅਸੀਂ ਤਬਾਹੋ ਬਰਬਾਦ ਕਰ ਦਿੱਤਾ। ਸੁਬਾ ਆਏ ਤੇ ਫਲੰਮਾ ਰਾਉਹਾ ਕਾਲੋ ਇੰਨਾ ਲਜ਼ਾਲੂਨ। ਜਾਂਦੇ ਜਾਣ ਵਾਹਵਾ ਅੱਗੇ ਟੁਰ ਗਏ ਤੇ ਬਾਗ ਤੇ ਉਜੜਿਆ ਸੀ ਤੇ ਕਹਿੰਦੇ ਯਾਰ ਭੁੱਲ ਤੇ ਨਹੀਂ ਗਏ ਹਨੇਰੇ 'ਚ ਪੁੱਤਰੋ ਭੁੱਲੇ ਨਹੀਂ ਭੁੱਲ ਤੇ ਰਾਤੀ ਗਏ ਸੋ ਹੁਣ ਨਹੀਂ ਭੁੱਲੇ ਬਦਨੀਤੋਂ ਰਾਤੀ ਭੁੱਲ ਗਏ ਸੋ ਹੁਣ ਨਹੀਂ ਦੇ ਭੁੱਲੇ ਲੱਗਦਾ ਯਾਰ ਭੁੱਲ ਗਏ ਆ ਉਹਨਾਂ ਆਖਿਆ ਭੁੱਲੇ ਨਹੀਂ ਬਲ ਨਹਿਨੋ ਮਹਿਰੂਮੂਨ। ਬਦਨੀਤੀ ਦੀ ਵਜ੍ਹਾ ਤੋਂ ਅੱਲਾ ਪਾਕ ਨੇ ਸਾਨੂੰ ਫਲ ਫਰੂਟ ਤੇ ਬਾਗ ਤੋਂ ਮਹਿਰੂਮ ਕਰ ਦਿੱਤਾ ਹੈ। ਉਸ ਭਰਾ ਨੇ ਆਖਿਆ ਮੈਂ ਤੁਹਾਨੂੰ ਆਹਨਾ ਸਾਰਾ ਚਵਲਾ ਨਾ ਮਾਰੋ ਇਹੋ ਜਿਹੇ ਮਨਸੂਬੇ ਨਾ ਕਰੋ ਇਹੋ ਜਿਹੀਆਂ ਗੱਲਾਂ ਨਾ ਕਰੋ ਤੋਬਾ ਇਸਤਗਫਾਰ ਕਰੋ। ਮੈਂ ਤੁਹਾਨੂੰ ਆਖਿਆ ਸੀ ਲਉ ਲਾ ਤੋ ਸੱਬੇ ਹੂਨ ਸੁਭਾਨ ਅੱਲਾ ਪੜੋ ਅਲਹਮਦੁਲਿਲਾ ਪੜੋ ਇਸਤਗਫਾਰ ਕਰੋ ਮਾਲਕ ਨੇ ਭਾਗ ਲਾਤਾ। ਲੇਕਿਨ ਉਹਨਾਂ ਦੀਆਂ ਅੱਖਾਂ 'ਚ ਨਸ਼ਾ ਸੀ ਅੱਗਈਆਂ ਬੰਦਿਆਂ ਦੀਆਂ ਅੱਖਾਂ 'ਚ ਨਸ਼ਾ ਹੁੰਦਾ ਚਾਬੀ ਮੇਰੇ ਕੋ ਗਦਾਮ ਮੇਰੇ ਕੋ ਹੈ ਥਕਾਨ ਮੇਰੇ ਕੋ ਮੁਲਾਜ਼ਮ ਮੇਰੇ ਹਰ ਸ਼ਾਇ ਮੇਰੇ ਕੰਟਰੋਲ 'ਚ ਬੜੇ ਬੜੇ ਬੋਲ ਜਾਂਦੇ ਨੇ ਨਾ
ना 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 जुमा पढ़ना ने नीयत लेके आया कर पता नहीं उथे जुमा नसीब होना कि नहीं होना अल्लाह की कसम रक्षे से बह के आया पूरे यकीन ना आया मैं ना मालका तौफीक दे दे मैं अजदा जुमा भी पढ़ा दू लज्जत ही बड़ी है बच जाएगा इंशाल्लाह दुनिया दे सारे नहत कंडियां तो मौत याद रखिया कर शुक्र कर अल्लाह ने दसवां रोजा रखाया ही अच्छा फिर जिवें ना घाटा पै जाए ना तो सारे पार्टनर आपस च लड़न लग पैंदे ने उन्होंने तेरा कसूर वो आंदे ने कुरान आंदा आपस मैं घर आना तेनों मैं नहाना मैं तेनों आना होना मैं तेनों आंदा ते सियाणा कहन लगा छड्डो सारियां गल्लां अल्लाह पाक नूं कहो रब्बाना अय्युबदिलना खैरम मिनहा इन्ना इला रब्बिना रागिबून अल्लाह नूं कहो मालिका भुल गया मुफस्सिरीन ने लिखिया इन्होंने तौबा कर ली मालिका आज तो बाद किसी माड़े का हक मारना अल्लाह पाक ने फिर जो अगली फसल आई कई गुण अल्लाह पाक फसल كذلك العذاب والعذاب الآخرة اکبر اے میں پہلے آیت پڑھی سی اللہ فرماندے نے جڑا بندہ کسے دا حق مار کے بخیلی کردا سی انجی عذاب سٹنے آ تے یاد رکھیو کہ آخرت دا عذاب ایدے نالوں بھی بڑا ہے اللہ پاک سانو تکبر تو بچا اللہ سانو شکر گزار بنا रब अगे सजदे पै पै के अल्लाह दे दर ते टै टै के तकबर ना करया कर हां हां न शुकरी ना करया कर हां हां किसे दा हक ना मारया कर की करना रब अगे सजदे पै पै के अल्लाह दे सामने टै टै के अल्हम्दुलिल्लाह कह कह के कर सिफत सना अल्लाह दी कर शुक्र अदाई अल्लाह दी मालक जे तिना बागा दा मैं वाकया सुनाया ते अपनी जबान च तर्जुमा सुन लो ओ मन मर्जी दा मालक जे ओ हर एक शैदा खालक जे ओ अल्लाह ही सब दा राजक जे है कुल उदाई अल्लाह दी कर सिफत सनाई अल्लाह दी कर शुक्र अदाई अल्लाह दी जो चावे ओवे करदा जे जो चावे ओवे करदा जे जेदी चावे करदा जे ए बेपरवाही अल्लाह दी कर सिफत सनाई अल्लाह दी कर शुक्र अदाई अल्लाह दी ओ मालक आप सलामदा मी बदल गर्ज हवामदा अल्लाह दी कसम अज तहज बदल पे गज दे सन डर लगता सी किते क्यामत ना डिग पवे ओ मालक आप सलामदा मी बदल गर्ज हवामदा दुख दर्दा खुशियां छावांदा है राई राई अल्लाह दी है राई राई अल्लाह दी कर सिफत सनाई अल्लाह दी कर शुक्र अदाई अल्लाह दी ओ हुक्म चलावन वाला जे ओ हर शै नू बनावन वाला जे ओ हर एक नू अतावन वाला जे ए बादशाही इंज नहीं ये बादशाही अल्लाह दी कर सिफत सनाई अल्लाह दी कर शुक्र अदाई अल्लाह दी ओ खूब बनांदा शकलां जे कोई मार नहीं सकदा नकलां जे हाय हाय मां दे पेट नूं कारखाना बनाण वालिया तेरी कारागरी तो सदके जावां ओ खूब बना तकबर करना उदना यारी ला उदना प्यार कर तनहाई चोनू बखाया कर किन्ने को पानी चे और कुछ नहीं आता ते कोल वाला ही पढ़ता रहा कर
ਕੁਝ ਨਹੀਂ ਆਉਂਦਾ ਤੇ ਸੁਭਾਨ ਅੱਲਾ ਭਾਬੀ ਹੁੰਦੇ ਹੀ ਪੜਦਾ ਰਿਹਾ ਕਰ ਕੱਲਾ ਬਹਿ ਕੇ ਲੇਟ ਕੇ ਜਿੰਨੀ ਦੇਰ ਤੱਕ ਨੀਂਦ ਨਹੀਂ ਆਉਂਦੀ ਲਾ ਹੌਲਾ ਵਲਾ ਕੁਵਤ ਇਲਾ ਬਿੱਲਾ ਹੀ ਪੜਦਾ ਰਿਹਾ ਕਰ ਉਹ ਖੂਬ ਬਣਦਾ ਸ਼ਕਲਾਂ ਜੇ ਕੋਈ ਮਾਰ ਨਹੀਂ ਸਕਦਾ ਨਕਲਾਂ ਜੇ ਉਹ ਦਿਮਾਗ ਚ ਪਾਉਂਦਾ ਅਕਲਾਂ ਜੇ ਉਹ ਦਿਮਾਗ ਚ ਪਾਉਂਦਾ ਅਕਲਾਂ ਜੇ ਕੰਨ ਖੋਲੀ ਤੇ ਮੇਰਾ ਦਰਦ ਸੁਣੀ ਹਾਏ ਮੇਰੇ ਅੱਲਾ ਜ਼ਮੀਨ ਕਿਉਂ ਨਹੀਂ ਫਟਦੀ ਆਸਮਾਨ ਕਿਉਂ ਨਹੀਂ ਡਿੱਗਦਾ ਕਈ ਝੂਠੀਆਂ ਗੱਲਾਂ ਕਰਦੇ ਨੇ ਬਾਬੇ ਵੀ ਝੋਲੀਆਂ ਭਰਦੇ ਨੇ ਆਂਦੇ ਸਾਡੇ ਡੁੱਬੇ ਬੇੜੇ ਤਰਦੇ ਨੇ ਕਿਵੇਂ ਕਦਰ ਭੁਲਾਈ ਕਿਵੇਂ ਕਦਰ ਭੁਲਾਈ ਵਮਾ ਕਦਰੁੱਲਾਹ ਹੱਕਾ ਕਦਰ ਹੀ ਵਨ ਅਰਜ਼ ਜ਼ਮੀਨ ਕਬਜ਼ਾ ਤੋ ਹੋ ਯੌਮ ਅਲ ਕਿਆਮਾ ਵਸਮਾਵਾਤ ਮਤਫੀਆ ਤੁਮ ਬੇਯਮੀਨ ਹੀ ਸੁਬਹਾਨ ਹੂ ਵਤਾਲਾ ਅਮਾ ਯੁਸ਼ਰਕੂ ਕਈ ਝੂਠੀਆਂ ਗੱਲਾਂ ਕਰਦੇ ਨੇ ਕਈ ਝੂਠੀਆਂ ਗੱਲਾਂ ਕਰਦੇ ਨੇ ਜੀ ਬਾਬੇ ਵੀ ਝੋਲੀਆਂ ਭਰਦੇ ਨੇ ਆਂਦੇ ਸਾਡੇ ਡੁੱਬੇ ਬੇੜੇ ਤਰਦੇ ਨੇ ਕਿਵੇਂ ਕਦਰ ਭੁਲਾਈ ਅੱਲਾ ਦੀ ਕਿਵੇਂ ਕਦਰ ਭੁਲਾਈ ਅੱਲਾ ਦੀ ਕਿਵੇਂ ਕਦਰ ਭੁਲਾਈ ਅੱਲਾ ਦੀ ਵਮਾ ਕਦਰੁੱਲਾਹ ਹੱਕਾ ਕਦਰ ਹੀ ਮਾਲਕੁਮ ਲਾ ਤਰਜੂਨਾ ਲਿੱਲਾਹ ਵਕਾਰਾ ਵਕਦ ਖਲਕਕੁਮ ਅਤਵਾਰਾ ਕਿਉਂ ਤੇਰੀ ਅਕਲ ਤੇ ਪਰਦਾ ਪੈ ਗਿਆ ਕਈ ਝੂਠੀਆਂ ਗੱਲ ਮੈਂ ਤਿੰਨ ਵਾਰੀ ਕਹਿ ਦਿੱਤਾ ਜੀ ਗੱਲਾਂ ਝੂਠੀਆਂ ਨੇ ਅੱਲਾਹ ਕਵਾਓ ਜਾ ਮੇਰੇ ਬੰਦੇ ਵੀ ਇਹ ਨਾਲ ਇਹ ਗੱਲ ਕਹਿ ਰਹੇ ਨੇ ਇਹ ਸਭ ਝੂਠੀਆਂ ਗੱਲਾਂ ਕਰਦੇ ਨੇ ਬਾਬੇ ਗੋਲੀਆਂ ਭਰਦੇ ਨੇ ਬੇੜੇ ਤਰਦੇ ਨੇ ਕਿਵੇਂ ਕਦਰ ਬੁਲਾਈ ਅੱਲਾ ਦੀ ਕਰ ਸਿਫਤ ਸੁਣਾਈ ਅੱਲਾ ਦੀ ਕਰ ਸ਼ੁਕਰ ਅਦਾਈ ਇੰਝ ਨਹੀਂ ਕਰ ਸ਼ੁਕਰ ਅਦਾਈ ਤਕੱਬਰ ਕਰਨਾ ਨਾ ਸ਼ੁਕਰੀ ਕਰਨੀ ਹੱਕ ਮਾਰਨ ਤੱਕ ਟੁਰ ਜਾਣਾ ਬਖੀਲੀ ਕਰਨੀ ਆਖਰੀ ਜੁਮਲਾ ਸੁਣ ਲੈ ਨਮਾਜ਼ ਖੜੀ ਕਰਾਂ ਵਮਾ ਕਦਰੁੱਲਾਹ ਹੱਕਾ ਕਦਰੇ ਹੀ ਇੱਜ਼ਤ ਦਾ ਮਾਲਕ ਕੌਣ ਹੈ ਰਿਜ਼ਕ ਦਾ ਮਾਲਕ ਕੌਣ ਹੈ ਇਹ ਰਹਿਮਤ ਜ਼ੁਲ ਜਲਾਲ ਮੀਆਂ ਗੱਡੀ ਵੇਨੈ ਕੋਠੀ ਵੇਨੈ ਘਰ ਬਾਰ ਵੇਨੈ ਜਦੋਂ ਝਾਤੀ ਪਵੇ ਨਾ ਤੇ ਪਤਾ ਕੀ ਕਹਿਣਾ ਇਹ ਰਹਿਮਤ ਜ਼ੁਲ ਜਲਾਲ ਮੀਆਂ ਦਿੱਤੀ ਅਕਲ ਤੇ ਸੋਚ ਖਿਆਲ ਮੀਆਂ ਨਹੀਂ ਮੇਰਾ ਕੋਈ ਕਮਾਲ ਮੀਆਂ ਇਹ ਰਹਿਮਤ ਪਾਈ ਅੱਲਾ ਦੀ ਇਹ ਰਹਿਮਤ ਪਾਈ ਅੱਲਾ ਦੀ ਕਰ ਸਿਫਤ ਸੁਣਾਈ ਅੱਲਾ ਦੀ ਕਰ ਸ਼ੁਕਰ ਅਦਾਈ ਬਸ ਯਾਰ ਜੇ ਜੇਲ੍ਹਾਂ 'ਚ ਨਹੀਂ ਨਾ ਰਾਤਾਂ ਗੁਜ਼ਰਦੀਆਂ ਜੇ ਪੁੱਤਰਾ ਹਸਪਤਾਲਾਂ 'ਚ ਧੱਕੇ ਨਹੀਂ ਨਾ ਖਾਂਦਾ ਤੇ ਡਾਕ ਘੜਕੇ ਨਾ ਤੁਰਿਆ ਕਰ ਐਡੇ ਵੱਡੇ ਵੱਡੇ ਬੋਲ ਨਾ ਬੋਲਿਆ ਕਰ ਨਾ ਬੋਲਿਆ ਕਰ ਉਹਦੀ ਮੌਲਤ ਨੂੰ ਆਪਣੀ ਤਾਕਤ ਨਾ ਸਮਝਿਆ ਕਰ ਝੁੱਕ ਜਾ ਯਾਰ ਰੱਬ ਅੱਗੇ ਸਜਦੇ ਪੈ ਪੈ ਕੇ ਸੋਹਣੇ ਰੱਬ ਦੇ ਅੱਗੇ ਢਹਿ ਢਹਿ ਕੇ ਅਲਹਮਦੁਲਿਲਾ ਕਰ ਸਿਫਤ ਸੁਣਾਈ ਕਰ ਸ਼ੁਕਰ ਅਦਾਈ ਸੁਭਾਨ ਰੱਬਿਕ ਰੱਬਿਲ ਇੱਜ਼ਤ ਅੰਮਾ ਯਸਿਫੂਨ ਵਸਲਾਮੁਨ ਅਲਲ ਮੁਰਸਲੀਨ ਵਲਹਮਦੁਲਿਲਾਹ ਰੱਬਿਲ ਆਲਮੀਨ।